ਅਸੀਂ ਮੌਜੂਦ ਹਾਂ ਇਸ ਟਾਈਮ ਪਿੰਡ ਵੱਲੋਂ ਦੇ ਉਸ ਗਰਾਊਂਡ ਵਿੱਚ ਜਿੱਥੇ ਸ਼ੁਭਕਰਨ ਸਿੰਘ ਦਾ ਸੰਸਕਾਰ ਕੀਤਾ ਜਾਣਾ ਹੈ। ਇਹ ਜਗ੍ਹਾ ਗੁਰਦੁਆਰਾ ਸਾਹਿਬ ਵੱਲੋਂ ਦਿੱਤੀ ਗਈ ਹੈ, ਇੱਥੇ ਉਸਦੀ ਯਾਦਗਾਰ ਵੀ ਬਣਨੀ ਹੈ ਅਤੇ ਇੱਥੇ ਉਸਦੇ ਸੰਸਕਾਰ ਦੀਆਂ ਹੁਣ ਤਿਆਰੀਆਂ ਵੀ ਕਰੀਆਂ ਜਾ ਰਹੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਸੰਸਕਾਰ ਦੀ ਇੱਕ ਜਗ੍ਹਾ ਨੂੰ ਨਿਸ਼ਚਿਤ ਕਰਿਆ ਗਿਆ ਹੈ ਅਤੇ ਇਸ ਨੂੰ ਇੱਕ ਇੱਟਾਂ ਦੇ ਨਾਲ ਤਿਆਰ ਵੀ ਕਰਿਆ ਗਿਆ ਹੈ ਅਤੇ ਨਾਲ ਹੀ ਉਸਦੇ ਪਾਰਥਿਵ ਸਰੀਰ ਨੂੰ ਇੱਥੇ ਰੱਖਿਆ ਜਾਣਾ, ਜਿਸ ਦੇ ਅੰਤਿਮ ਦਰਸ਼ਨਾਂ ਲਈ ਦੂਰੋਂ ਦੂਰੋਂ ਲੋਕਾਂ ਨੇ ਅਤੇ ਰਾਜਨੀਤਿਕ ਲੋਕਾਂ ਨੇ ਅਤੇ ਵੱਖ ਵੱਖ ਜਥੇਬੰਦੀਆਂ ਦੇ ਆਗੂਆਂ ਨੇ ਵੀ ਪਹੁੰਚਣਾ ਹੈ। ਤੁਸੀਂ ਦੇਖ ਸਕਦੇ ਹੋ ਇਸ ਦੀਆਂ ਤਿਆਰੀਆਂ ਬੜੇ ਜ਼ੋਰ ਨਾਲ ਕਰੀਆਂ ਜਾ ਰਹੀਆਂ ਹਨ ਅਤੇ ਨੌਜਵਾਨ ਇੱਥੇ ਵਿਸ਼ੇਸ਼ ਤੌਰ ਤੇ ਮੌਜੂਦ ਹਨ ਜੋ ਕਿ ਤਿਆਰੀਆਂ ਦੇ ਵਿੱਚ ਜੁਟੇ ਹੋਏ ਹਨ। ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਹਨ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਜਿਹੜਾ ਹੁਣ ਸੰਸਕਾਰ ਦੀ ਅੰਤਿਮ ਤਿਆਰੀ ਕਰੀ ਜਾ ਰਹੀ ਹੈ ਇਸ ਬਾਰੇ ਕੀ ਕਹੋਗੇ ਤੁਸੀਂ? ਕਿਸਾਨ ਮਜ਼ਦੂਰ ਸੰਘਰਸ਼ ਪੱਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਵਰਾਰ ਨਾਲ ਮੇਰੇ ਪੂਰੇ ਸੂਬੇ ਦੀ ਟੀਮ ਸ਼ੰਭੂ ਤੋਂ ਸਪੈਸ਼ਲ ਉਹ ਸ਼ਹੀਦ ਨੂੰ ਨਮਸਕਾਰ ਕਰਨ, ਉਹਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਸ਼ਹੀਦ ਦੀ ਅੱਜ ਅੰਤਮ ਸੰਸਕਾਰ ਦੀ ਬਿਲਕੁਲ ਤਿਆਰੀ ਹੋ ਰਹੀ ਆ। ਨਗਰ ਨੇ ਵੱਡਾ ਸਹਿਯੋਗ ਦਿੱਤਾ ਔਰ ਗੁਰਦੁਆਰੇ ਸਾਹਿਬ ਦੀ ਜਗ੍ਹਾ ਦੇ ਵਿੱਚ ਮਤਲਬ ਮਤਾ ਪਾ ਕੇ ਪੰਚਾਇਤ ਵੱਲੋਂ ਇਹ ਸੰਸਕਾਰ ਹੋ ਰਿਹਾ ਵਾ। ਇੱਥੇ ਯਾਦਗਾਰ ਬਣਨੀ ਉਹਦੀ, ਕਿਉਂਕਿ ਜਿਹੜੀ ਡਿਮਾਂਡ ਸੀਗੀ ਪੰਜਾਬ ਦੀ ਸਰਕਾਰ ਤੋਂ ਵੀ ਪੰਜਾਬ ਦੀ ਹਦੂਦ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਵਾ, FIR ਜਿਹੜੀ ਉਹ ਦਰਜ ਹੋਵੇ 302 ਦੀ, ਉਹ ਹੋ ਗਈ ਆ ਔਰ ਇਹਦੇ ਨਾਲ ਕੌਮੀ ਸ਼ਹੀਦ ਦਾ ਦਰਜਾ ਜਿਹੜਾ ਉਹਨੂੰ ਦਿੱਤਾ ਜਾਵੇ, ਉਹ ਸਾਰਾ ਕੁਝ ਜਿਹੜੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਆ। ਔਰ ਅੱਜ ਇਸ ਸ਼ਹੀਦੀ ਇਸ ਸਿਵੇ ਤੋਂ ਉਹਦੇ ਇਸ ਅੱਜ ਹੋ ਰਹੇ ਭਰਵੇਂ ਇਕੱਠ ਤੋਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਜੇ ਥੋੜ੍ਹੀ ਬਹੁਤ ਵੀ ਕਿਤੇ ਸਨੇਹ ਹੈਗਾ ਵਾ ਕਿਸਾਨਾਂ ਮਜ਼ਦੂਰਾਂ ਪ੍ਰਤੀ, ਕਿਰਤੀ ਕਾਮਿਆਂ ਪ੍ਰਤੀ, ਜਿਹੜੀਆਂ ਗੱਲਾਂ ਨੂੰ ਲੈ ਕੇ ਜਿਹੜੇ 10 ਨੁਕਾਤੀ ਮੰਗ ਪੱਤਰ ਨੂੰ ਲੈ ਕੇ ਸ਼ੁਭ ਕਰਨ ਦੀ ਸ਼ਹੀਦੀ ਹੋਈ ਆ, ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰੋ, ਜਲਦੀ ਤੋਂ ਜਲਦੀ ਲਾਗੂ ਕਰੋ ਅਤੇ ਵਿਸ਼ਵ ਭਾਰਤ ਦੀਆਂ ਨੀਤੀਆਂ 'ਚੋਂ ਬਾਹਰ ਆਓ ਤਾਂ ਜੋ ਭਾਰਤ ਦੇ 60 ਕਰੋੜ ਦੇ ਕਰੀਬ ਖੇਤੀ ਨਾਲ ਜੁੜੇ ਕਿਰਤੀ ਕਾਮੇ ਜਿਹੜੇ ਆ ਉਹ ਆਪਣੇ ਆਪ ਨੂੰ ਦੂਜੇ ਦਰਜੇ ਦੇ ਸ਼ਹਿਰੀ ਨਾ ਸਮਝਣ, ਉਹ ਇਸ ਦੇਸ਼ ਦੇ ਵਸਨੀਕ ਸਮਝਣ ਔਰ ਆਪਣੇ ਆਪ ਨੂੰ ਠੱਗਿਆ ਨਾ ਸਮਝਣ। ਤੁਸਾਂ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰੋ। ਕਦੀ ਵੀ ਕਿਰਤੀਆਂ ਕਾਮਿਆਂ ਦੇ ਰਾਹਾਂ ਦੇ ਵਿੱਚ ਕਿੱਲ ਕੋਕੇ ਨਹੀਂ ਗੱਡਣੇ ਚਾਹੀਦੇ। ਹਰ ਹਾਲ ਦੇ ਵਿੱਚ ਅੰਦੋਲਨ ਜਿਹੜਾ ਵਾ ਇਹਨੂੰ ਸਿਰੇ ਲਾਉਣ ਵਾਸਤੇ ਜਿਹੜੀ ਸ਼ਹੀਦੀ ਦੇ ਗਿਆ ਵਾ ਸ਼ੁਭ ਕਰਨ, ਇਹਨੂੰ ਹਰ ਹਾਲ ਦੇ ਵਿੱਚ ਦੇਸ਼ ਦੇ ਲੋਕ ਜਿਹੜੇ ਸਿਰੇ ਲਾਉਣਗੇ, ਕਿਉਂਕਿ 140 ਕਰੋੜ ਭਾਰਤੀਆਂ ਦਾ ਦੇਸ਼ ਹੈ, ਕਿਸੇ ਇਕੱਲੇ ਦੀ ਜ਼ਗੀਰ ਨਹੀਂ। ਸੁੰਦਰ ਫੁੱਲਾਂ ਦਾ ਗੁਲਦਸਤਾ ਵਾ ਇਹ, ਇਹਦੇ ਇੱਕ ਇੱਕ ਫੁੱਲ ਕੀਮਤੀ ਆ। ਪੰਖੜੀ ਪੰਖੜੀ ਕਰਨ 'ਤੇ ਸਿਸਟਮ ਲੱਗਾ ਹੋਇਆ, ਕਦੀ ਵੀ ਪੰਖੜੀ ਪੰਖੜੀ ਨਹੀਂ ਹੋਣ ਦਿਆਂਗੇ। ਸ਼ੁਭ ਕਰਮ ਨੂੰ ਨਮਸਕਾਰ ਕਰਦੇ ਹੋਏ ਤੁਹਾਡੇ ਮਾਧਿਅਮ ਨੇ ਕਹਿਣਾ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਜਲਦੀ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰਕੇ ਇਸ ਜਿਹੜਾ ਅੰਦੋਲਨ ਵਾ ਇਹਨੂੰ ਸਮਾਪਤੀ ਵਾਲੇ ਬੰਨੇ ਲੈ ਕੇ ਜਾਣਾ ਚਾਹੀਦਾ। ਵੱਖ ਵੱਖ ਥਾਵਾਂ ਤੋਂ ਉੱਥੇ ਕਿਸਾਨ ਪਹੁੰਚੇ ਹਨ ਅਤੇ ਸ਼ੁਭਕਰਨ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਨਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਉਹਨਾਂ ਦੀ ਗੱਲ ਨੂੰ ਮੰਨਣਾ ਚਾਹੀਦਾ ਹੈ, ਚਾਹੇ ਕੇਂਦਰ ਹੈ ਚਾਹੇ ਪੰਜਾਬ ਹੈ, ਪਰ ਉਹ ਕੇਂਦਰ ਸਰਕਾਰ ਨੂੰ ਖਾਸ ਤੌਰ 'ਤੇ ਗੁਹਾਰ ਲਾਉਂਦੇ ਹਨ ਕਿ ਕਿਸਾਨੀ ਅੰਦੋਲਨ ਨੂੰ ਜਿਸ ਤਰ੍ਹਾਂ ਉਹਨਾਂ ਨੇ ਚਲਾਇਆ ਹੈ ਅਤੇ ਕਿ ਸ਼ੁਭਕਰਨ ਦੀ ਸ਼ਹੀਦੀ ਹੋਈ ਹੈ ਤਾਂ ਉਹਨਾਂ ਦੀਆਂ ਮੰਗਾਂ ਜਲਦੀ ਹੀ ਮੰਨਿਆ ਜਾਣ ਅਤੇ ਉਹ ਆਪਣੇ ਅੰਤਿਮ ਸਲਾਮ ਪੇਸ਼ ਕਰਨ ਲਈ ਇੱਥੇ ਪਹੁੰਚੇ ਹਨ ਅਤੇ ਸ਼ੁਭਕਰਨ ਨੂੰ ਵਿਸ਼ੇਸ਼ ਤੌਰ 'ਤੇ ਇੱਥੇ ਇੱਕ ਦਰਜਾ ਚਾਹੇ ਸ਼ਹੀਦਾ ਦਿੱਤਾ ਗਿਆ ਹੈ, ਪਰ ਉਸਦੀਆਂ ਕਿਸਾਨੀ ਮੰਗਾਂ ਜੋ ਹਨ ਉਹ ਜਲਦ ਪੂਰੀਆਂ ਕੀਤੀਆਂ ਜਾਣ। ਇਹਦੇ 'ਚ ਹੀ ਸਾਡਾ ਜਿਹੜਾ ਨੌਜਵਾਨ 21 ਤਰੀਕ ਤੋਂ ਸ਼ਹੀਦ ਹੋਇਆ ਹੈਗਾ, ਉਹਦੀ ਜਿਹੜੀ ਅਸੀਂ ਇਹ ਜਗ੍ਹਾ ਹੈਗੀ ਇਹ ਲੱਗਰ ਨੇ ਅਤੇ ਗੁਰਦੁਆਰੇ ਕਮੇਟੀ ਨੇ ਜੀ, ਕਿਉਂ ਅਸੀਂ ਉਹ ਆਮ ਲੋਕਾਂ 'ਚ ਨਹੀਂ ਸੰਸਕਾਰ ਕਰਿਆ, ਕਿਉਂ ਸਾਨੂੰ ਜੋ ਸ਼ਹੀਦਿਆ ਦਰਜਾ ਹੈ ਤਾਂ ਇਹਨਾਂ ਵੱਖਰਾ ਇੱਥੇ ਜਗ੍ਹਾ ਬਣਾਉਣ ਖਾਤਰ ਜੀ ਅਤੇ ਸੰਸਕਾਰ ਇਹਦਾ ਇੱਥੇ ਕਰਿਆ ਜਾਊਗਾ। ਜਿਸ ਤਰ੍ਹਾਂ ਇੱਥੇ ਯਾਦਗਾਰ ਵੀ ਬਣਾਈ ਜਾਣੀ ਉਸ ਤੋਂ ਬਾਅਦ, ਹਾਂਜੀ ਜਿਹੜਾ ਇਹ ਸਥਾਨ ਚੁਣਿਆ ਗਿਆ ਹੈਗਾ ਸੰਸਕਾਰ ਲਈ, ਹਾਂਜੀ ਕਾਫੀ ਵੱਡੀ ਸੰਖਿਆ ਦੇ ਉੱਤੇ ਲੋਕਾਂ ਨੇ ਵੀ ਆਉਣਾ, ਕਿਸ ਤਰ੍ਹਾਂ ਉਸਦੀਆਂ ਤਿਆਰੀਆਂ ਕਰਨੀਆਂ ਨੇ ਜਿਵੇਂ ਲੋਕਾਂ ਦਾ ਵੱਡਾ ਹਜੂਮ ਆਉਣਾ ਹੈ? ਇਹ ਬਹੁਤ ਜ਼ਿਆਦਾ ਆਉਣਾ, ਇਹ ਸਾਰੀਆਂ ਜਥੇਬੰਦੀਆਂ ਨੇ ਆ ਰਿਹਾ ਹੈ, ਬਹੁਤ ਇਹ ਸਾਰਾ ਨਗਰ ਕਰ ਰਿਹਾ ਜੀ, ਤਿਆਰੀਆਂ ਕਰ ਰਿਹਾ ਹੈਗਾ ਕਿ ਸਾਡੇ ਨੌਜਵਾਨ ਦਾ ਜਿਹੜਾ ਯਾਦਗਾਰ ਹੈਗੀ ਇਹ ਰਹਿੰਦੀ ਦੁਨੀਆ ਤੱਕ ਯਾਦ ਰਹੂਗੀ ਜੀ, ਕਿ ਉਹ ਛੋਟੀ ਉਮਰ ਦੇ ਵਿੱਚ
ਇੱਕ ਕਿਸਾਨੀ ਲਹਿਰ ਦੀ ਖਾਤਰ ਇਹ ਸ਼ਹੀਦ ਹੋਇਆ ਜੀ। ਸੰਸਕਾਰ ਜੀ ਕਾਫਲਾ ਚੱਲਿਆ ਹੋਇਆ ਜੀ, ਮਤਲਬ 3 ਵਜੇ ਮਤਲਬ ਸੰਸਕਾਰ ਦੀ ਤਿਆਰੀ, 3 ਵਜੇ ਦਾ ਟਾਈਮ। ਜਿਸ ਤਰ੍ਹਾਂ ਇੱਥੇ ਯਾਦਗਾਰ ਵੀ ਬਣਾਈ ਜਾਣੀ ਹੈ ਅਤੇ ਸੰਸਕਾਰ ਵੀ ਇੱਥੇ ਕੀਤਾ ਜਾਣਾ, ਤਾਂ ਕਿਸ ਤਰ੍ਹਾਂ ਦੇ ਇੱਥੇ ਇਕੱਠ ਹੋਣੇ ਆ ਜੀ? ਇਕੱਠ ਜੀ ਬਹੁਤ ਇੰਡੀਆ ਲੈਵਲ 'ਤੇ ਮਤਲਬ ਨੰਬਰ 1 'ਤੇ ਇਕੱਠ ਹੋਊਗਾ। ਬਹੁਤ ਦੂਰੋਂ ਦੂਰੋਂ ਦਾ ਮਤਲਬ ਵੀ ਇਕੱਠ ਦਾ ਤਾਂ ਜੀ ਮਤਲਬ ਪਤਾ ਹੀ ਨਹੀਂ, ਬਹੁਤ ਜ਼ਿਆਦਾ ਰਾਤ ਵਿੱਚ ਇਕੱਠ ਗਿਆ ਜੀ। ਹੈ ਜੀ, 3 ਵਜੇ ਸਰੀਰ ਨੂੰ ਲੈਂਦੇ ਸੀ, 3 ਵਜੇ ਦਾ ਟਾਈਮ ਹੈ।